प्यारे मित्रों, बाबा बाजवा चैनल तो अज असी तुहाडे नाल एक होर जट कबीला लैके आए हैं जिहदा नाम है जोईया जट कबीला। इहदे तो पहला अगर तुसां बाबा बाजवा चैनल नूं सबसक्राइब नहीं किया तो जरूर कर दिओ, बैल आइकन नूं क्लिक कर दिओ ताकि हर नवी वीडियो का नोटिफिकेशन अपने आप तुहाडे अल आउंदा रहे। वीडियो चंगी लगे तो इहनूं लाइक भी करो तो होर सज्जणां तक शेयर भी करो। जोईया जट कबीला इहदे बारे च असीं तुहाडे नाल गल करन लगे हां। जोईया जट कबीला हज़ारां साल पुराना कबीला है। कबल मसीह तो दुनिया इस कबीले नूं अजोधन यानी सूरज वर्गा दे नाँ तो जानती है। इस कबीले दे लोकां अजोधन अज दा पाक पतन शहर जिहड़ा है इह वसाया सी। ते जोईया सोत्रक दा पुत्र है ते सायरो दा पुत्र है अते खालस सूरज बंसी जट कबीला है। ये सारा नतारा असी जोईया जट कबीला दा कुरसीनामा सांझा करन लगे हां तुहाडे नाल करांगे। हुण असी वेखदे हां भई वख वख तज़करा करन वालियां तारीखी तज़करियां विच जोईया जट कबीले दा जिक्र किवें किवें ते किथे किथे मिलदा है। ग्लासरी आफ ट्राइब्स एंड कास्ट्स विच जोईया जट कबीले नूं जट्टां दे 36 शाही खानदाना नूं राजपूतां दे खानदान आ के पैंदड़ ही इन्हां नूं जोईया नूं राजपूत बना दिता गया है, जो तुरों साडे रिकॉर्ड के मुताबक तुरों गलत है। उत्ते दस्या गया भी जोईया कबीले नूं जंगल देश दे आका आखदियां दस्या गया है, पर जंगल दे इस देश अंदर हरियाणा पटियाणा बटनेर ते नागौर दे इलाके गिने जांदे ने। उहो ही दहिया जिन्हां नूं आम तौर पर इन्हां दे नाल नाल जोड़िया जांदा है, नाल रल के दरिया सिंध ते सतलुज दी जिहड़ी दुमेल दे विचकाए ये वसदे ने। ते कोई 700 साल पहला इन्हां नूं सिंध दरिया की पट्टी तो बाहर कढ दिता गया सी अते बागड़ दे इलाके विच पट्टियां ने इन्हां विचों कुझना नूं अपना अधीन बना लिया सी। 16वीं सदी दे अध विच राठौर हाकमां ने अपनी खुशी होई आज़ादी मुड़ अपने वस विच करन लई करन वेले जोईया कबीले नूं बीकानेर दे इन्हां दे इलाके चों कढ दिता। करनल ट्राड आखदे ने भी राजपूत इस इलाके विच कोल कपत लै के आए सन। करनल ट्राड नूं कादा पता है, हालां जट तां उस वेले भी इन्हां जूआं दे हाकम सन जदों ब्राह्मणा ने लफज़ राजपूत भट्ठी विच हाली पाया भी नहीं सी। अगे लिखिया होया भी उस वेले तो वह इलाका वीरान हो गया अते जोईया नसल दा उत्थे नां थे नहीं दिसदा, पर मुड़ भी जोईया कबीला उत्थों मुकिया नहीं और वह इस वेले भी सतलुज के कंढ़िया ते हद तो लैके थलड़े पासे सिंध दरिया के नाल नाल सतलुज की दुमेल तीकर वसे हुए ने। पर मुकदी गल ए भी भट्टी कबीले ने इन्हां नूं करोड़ तो पिछा पवा दिता। जदों उन्हां दी मालकी बहावलपुर रियासत का हिस्सा बन के रह गई तो वह अपनी रहिंदी खूंदी खुद मुख्तारी तो भी हथ धो बैठे तो वह पटनेर के थलड़े वाले पासे घग्गर दरिया के पाट तीकर अपनी पुरानी जूह विच वसे हुए ने। लाहौर के फिरोजपुर डेरा जात ते मुजफ्फरगढ़ के थलड़े पासे हेठले सिंध विच ये लोग इन्ने भी घट नहीं। इन्हां सारिआं विचों तीजा हिस्सा लोगों ने अपने आप नूं जट लखवाया, यानी जोईया जट की गल हो रही है और ये अंग्रेज़ तस्करा दा आनंद ने कि तीजा हिस्सा लोगों ने अपने आप नूं जट लखवाया। मुल्तान बार नूं अज भी जोईया बार आख्या जांदा है। जनरल कनिंगम आखते ने भी जोईया कबीले के कुछ लोग लूण वाले पहाड़ों के यानी नमक वाला पहाड़ जिहड़ा खेउड़े का इलाका है इलाके भी वसे हुए ने अते इन्हां नूं पानेनी दे जमाने यानी 450 कबल मसीह विच हिंदुस्तान के लड़ाकू कबीले योधिया या योधिया नाल मिलाया गया अते साड़ी गिण मिथ के मुताबक अदादो शुमार के मुताबक सिर्फ शाहपुर विच घट्टो घट 2700 जोईया जिहड़े ने वसदे नज़र आउंदे ने। पर इंज लगदा भी पानीनी दे योधिया खोरे अज दा केबा खानदान है जिन्हां दा असली नाँ जोधरा दस्या गया है अते केबा बस एक लकब है। हसार दे जोईया अपने आप नूं समीजा दे सिलसिले विचों दसदे ने जो भट्टियां दे वड़के दे नाल मिथरा तो पटनेर गए सन।
ਮਿੰਟ ਗੁਮਰੀ ਦੇ ਜੋਈਆ ਆਖਦੇ ਨੇ ਵੀ 14ਵੀਂ ਸਦੀ ਦੇ ਵਿਚਕਾਏ ਉਹ ਬੀਕਾਨੇਰ ਨੂੰ ਛੱਡ ਕੇ ਬਹਾਵਲਪੁਰ ਵਿੱਚ ਆਉਣ ਵਸੇ ਸਨ, ਜਿੱਥੇ ਉਹ ਮੁਲਤਾਨ ਦੇ ਲੰਗਾਹ ਹਾਕਮਾਂ ਦੇ ਸੰਗੀ ਬਣ ਗਏ। ਪਰ ਨਾਦਰ ਸ਼ਾਹ ਦੇ ਬਾਰੇ ਦਾਊਦ ਪੋਤਰਾਂ ਨੇ ਉਹਨਾਂ ਨੂੰ ਥੱਲੇ ਲਾ ਲਿਆ। ਮੁਲਤਾਨ ਦੇ ਜੋਈਆ ਆਖਦੇ ਨੇ ਵੀ ਉਹ ਬੀਕਾਨੇਰ ਤੋਂ ਸਿੰਧ ਅਤੇ ਉੱਥੋਂ ਮੁਲਤਾਨ ਆਣ ਪੁੱਜੇ। ਕੈਪਟਨ ਐਲਫਸਟੋਨ ਨੇ ਇੰਝ ਬਿਆਨ ਕੀਤਾ ਵੀ ਉਹ ਰਾਵੀ ਦੇ ਕਬੀਲਿਆਂ ਦੇ ਮੁਕਾਬਲੇ ਵਿੱਚ ਕੱਦ ਕਾਠ ਵੱਲੋਂ ਘੱਟ ਨੇ। ਬਹਾਵਲਪੁਰ ਵਿੱਚ ਜੋਈਆ ਕਬੀਲਾ ਦੇ ਮਰਾਸੀਆਂ ਨੇ ਉਹਨਾਂ ਦਾ ਕੁਰਸੀਨਾਮਾ ਲਿਖ ਰੱਖਿਆ, ਜਿਹਦੇ ਮੁਤਾਬਕ ਉਹ ਮਾਹਰ ਕੁਰੈਸ਼ੀ ਦੋਵੇਂ ਮਹਿਮੂਦ ਗਜ਼ਨਵੀ ਦੇ ਗੁਲਾਮ ਹਾਂਜੀ ਅਯਾਜ਼ ਦੀ ਔਲਾਦ ਨੇ। ਇੱਥੇ ਰੀ ਖੈਰ ਹੋ ਜਾਏ ਹਾਂਜੀ, ਉਹਨਾਂ ਮਰਾਸੀਆਂ ਨੇ ਉਹਨਾਂ ਨੂੰ ਮਹਿਮੂਦ ਗਜ਼ਨਵੀ ਦੇ ਗੁਲਾਮ ਅਯਾਜ਼ ਦੀ ਔਲਾਦ ਬਣਾ ਦਿੱਤਾ। ਪਰ ਜੋਈਆ ਕਬੀਲੇ ਦਾ ਹਰ ਮਰਾਸੀ ਅਯਾਜ਼ ਦੇ ਪਿੱਛੇ ਵਾਲਾ ਜਿਹੜਾ ਛਿਜਰਾ ਉਹ ਦੱਸਣ ਤੋਂ ਆਤਰ ਏ, ਕਿਉਂਕਿ ਉਹਨਾਂ 'ਤੇ ਫੜ ਫੁੜ ਕੇ ਛਿਜਰਾ ਜਿਹੜਾ ਮਰਾਸੀਆਂ ਨੇ ਬਣਾਇਆ ਸੀ। ਇਸ ਲਈ ਲੱਗਦਾ ਇਹ ਹੀ ਹੈ ਵੀ ਜੋਈਆ ਅਸਲ ਵਿੱਚ ਲੜਾਕੂ ਕਬੀਲਿਆਂ ਦੇ ਇੱਕ ਇਕੱਠ ਦਾ ਨਾਂ ਹੈ। ਇਹਨਾਂ ਦੀ ਲਖਵੇਰਾ ਸ਼ਾਖ ਅਤੇ ਹੋਰ ਸ਼ਾਖਾਂ ਬਾਰੇ ਇੰਝ ਦੀ ਕਹਾਣੀ ਮਸ਼ਹੂਰ ਏ। ਉਸ ਕਹਾਣੀ ਦਾ ਆਖਣ ਇਹ ਪਈ ਬੱਕਰ ਦਾ ਪੁੱਤਰ ਅਯਾਜ਼ ਫਤਿਹਸਰੀ ਦੇਸ਼ ਵਿੱਚ ਰਾਜਾ ਝੂੜ ਸਮੀਜਾ ਦੀ ਰਾਜ ਗੱਦੀ ਝੂੜ ਇਸ ਵੇਲੇ ਦਾ ਅਨੂਪਗੜ੍ਹ ਵਿੱਚ ਆਇਆ ਅਤੇ ਉਸ ਦੀ ਵੱਡੀ ਧੀ ਨਾਲ ਉਹਨੇ ਵਿਆਹ ਕਰਾ ਲਿਆ। ਉਹਦੇ ਘਰ 400 ਹਿਜਰੀ ਵਿੱਚ ਜੋਈਆ ਜੰਮਿਆ। ਜੋਈਆ ਆਪਣੇ ਨਾਨਕੇ ਘਰ ਹੀ ਪਲਿਆ ਅਤੇ ਉਹ ਹਿੰਦੂ ਹੀ ਸੀ, ਹਾਲਾਂ ਉਹਦਾ ਪਿਓ ਮੁਸਲਮਾਨ ਸੀ, ਅਤੇ ਉਹਨੇ ਨਲ ਨਾਲ ਵਿਆਹ ਕਰਾਇਆ। ਮੁੜ ਜੋਈਆ ਦੇ ਬਾਲਾਂ ਜੱਬੋ ਅਸੰਗ ਨਸੰਗ ਅਤੇ ਸਪੈਨ ਨਾਲ ਉਹਨਾਂ ਦੇ ਨਾਂ ਜਿਹੜੇ ਨੇ ਹਿੰਦੂਆਂ ਵਰਗੇ ਉਹਨਾਂ ਨੂੰ ਦਿੱਤੇ ਗਏ। ਜੋਈਆ ਇਹਨਾਂ ਵਿੱਚੋਂ ਸਾਰਿਆਂ ਤੋਂ ਨਿੱਕੇ ਭਰਾ ਦੀ ਔਲਾਦ ਹੋਣ ਦਾ ਦਾਅਵਾ ਕਰਦੇ ਨੇ। ਜੋਈਆ ਪਾਕ ਪਤਨ ਦੇ ਰਈਸ ਅਲੀ ਖਾਨ ਲਖਵੇਰਾ ਨੂੰ ਆਪਣਾ ਸਰਦਾਰ ਮੰਨਦੇ ਨੇ। ਡਾਕਟਰ ਲਾਲ ਬਖਸ਼ ਨਾਇਚ ਹੋਰਾਂ ਜੋਈਆ ਜੱਟ ਕਬੀਲਾ ਬਾਰੇ ਇੰਝ ਜਾਣਕਾਰੀ ਦਿੱਤੀ। ਅੱਜ ਦਾ ਪਾਕ ਪਤਨ ਕਿਸੇ ਵੇਲੇ ਯੋਧਨ ਦੇ ਨਾਂ ਹੇਠ ਇਸ ਬਹਾਦਰ ਜੋਈਆ ਜੱਟ ਕਬੀਲੇ ਨੇ ਵਸਾਇਆ ਸੀ। ਇਸੇ ਸ਼ਹਿਰ ਵਿੱਚ ਲਿਖਾਰੀ ਸ਼ਾਕਲ ਸ਼ਾਮੀ ਨੇ ਰਿਗਵੇਦ ਦੀਆਂ 4 ਜਿਲਦਾਂ ਸਤਲੁਜ ਦਰਿਆ ਦੇ ਕੰਢੇ ਬਹਿ ਕੇ ਲਿਖੀਆਂ, ਇੱਕ ਜਿਲਦ ਸਰਸਵਤੀ ਦਰਿਆ ਦੇ ਅਤੇ ਪੱਤਣ ਮਨਾਰਾ ਵਿੱਚ ਬਹਿ ਕੇ ਲਿਖੀ, ਅਤੇ 2 ਜਿਲਦਾਂ ਸਿੰਧ ਦਰਿਆ ਕੰਢੇ ਅਰੋੜਕਾ ਯਾਨੀ ਰੋੜੀ ਦੇ ਵਿੱਚ ਬਹਿ ਕੇ ਲਿਖੀਆਂ। ਜੋਈਆ ਕਬੀਲੇ ਨੂੰ ਯੂਨਾਨੀ ਜੂਆ ਕਬੀਲਾ ਆਖਦੇ ਸਨ ਅਤੇ ਜਟਕੀ ਸਿੰਧੀ ਵਿੱਚ ਇਹਨੂੰ ਜੋਈਆ ਅਤੇ ਅਬਰਾਨੀ ਵਿੱਚ ਹਨੂਕ ਆਖਿਆ ਗਿਆ। ਜੋਈਆ ਉਹਨਾਂ ਬਹਾਦਰ ਕਬੀਲਿਆਂ ਵਿੱਚੋਂ ਇੱਕ ਏ ਜਿਨ੍ਹਾਂ 324 ਕਬਲ ਮਸੀਹ ਵਿੱਚ ਸਿਕੰਦਰ ਨਾਲ ਇੱਟ ਖੜਕਾ ਕੀਤਾ ਅਤੇ ਮੁਕਾਬਲਾ ਕੀਤਾ। ਯੂਨਾਨੀ ਜਰਨੈਲ ਓ ਕੀਆਰਟਸ ਦੇ ਆਖਣ ਮੁਤਾਬਕ ਸਿਕੰਦਰ ਨਾਲ ਹੋਣ ਵਾਲੀ ਲੜਾਈ ਵੇਲੇ ਜੋਈਆ ਜੱਟ ਕਬੀਲਾ ਹੋਰ ਜੱਟ ਕਬੀਲਿਆਂ ਦੇ ਅੱਗੇ ਅੱਗੇ ਸਨ, ਅਤੇ ਉਹ ਕਬੀਲੇ ਜਿਹੜੇ ਸਨ ਜਿਨ੍ਹਾਂ ਜਿਹੜੇ ਹੋਰ ਉਸ ਵੇਲੇ ਲੜਾਈ ਲੜ ਰਹੇ ਸਨ ਉਹ ਸਨ ਬੂਹੜ ਜੱਟ ਕਬੀਲਾ, ਸੋਢੀ ਜੱਟ ਕਬੀਲਾ, ਕਾਠੀ ਜੱਟ ਕਬੀਲਾ ਅਤੇ ਸੂਦਰ ਕਸ ਕਬੀਲਾ, ਜੋ ਉਸ ਵੇਲੇ ਮੋਢੇ ਜੋੜ ਕੇ ਯੂਨਾਨੀਆਂ ਨਾਲ ਲੜ ਰਹੇ ਸਨ। ਯੂਨਾਨੀਆਂ ਦਾ ਜਰਨੈਲ ਨੀਰਕਸ ਜਦੋਂ ਚਿੱਟਾ ਝੰਡਾ ਚੁੱਕ ਕੇ ਅੱਗੇ ਆਇਆ ਅਤੇ ਸੁਲ੍ਹਾ ਦੀ ਅਰਜ਼ੋਈ ਕੀਤੀ ਤਾਂ ਉਸ ਵੇਲੇ ਦਾ ਆਕਸੀਡਰਾਈਕੀ ਸੋਢੀ ਕਬੀਲਾ, ਮੱਲੀ ਕਬੀਲਾ, ਸੂਦਰ ਕਤਸ ਅਤੇ ਜੂਆ ਯਾਨੀ ਜੋਈਆ ਕਬੀਲੇ ਦੇ 4000 ਸਰਦਾਰਾਂ ਨੇ ਸਿਕੰਦਰ ਦੀ ਲਾਸ਼ ਨੂੰ ਲੱਭਣ ਦੀ ਇਜਾਜ਼ਤ ਦੇ ਦਿੱਤੀ ਅਤੇ ਉਹ ਬੜੀ ਮੁਸ਼ਕਲ ਨਾਲ ਲਾਸ਼ਾਂ ਵਿੱਚੋਂ ਸਿਕੰਦਰ ਦੀ ਲਾਸ਼ ਲੱਭ ਕੇ ਲਿਆਏ। ਮਗਰੋਂ ਤਜ਼ਕਰੇ ਲਿਖਣ ਵਾਲੇ ਯੂਨਾਨੀ ਝੂਠ ਬੋਲਦੇ ਨੇ ਭਈ ਜੋਈਆ ਕਬੀਲਾ ਲੜਾਈ ਵੇਲੇ ਸਿਕੰਦਰ ਦੇ ਹੱਥੋਂ ਹਾਰ ਗਿਆ ਸੀ। ਯੂਨਾਨੀ ਜਰਨਲ ਫਿਲਿਪਸ ਦੇ ਆਖਣ ਮੁਤਾਬਕ ਵੀ ਜੋਆ ਕਬੀਲਾ ਵੀ ਉਪਾਈ ਯਾਨੀ ਮੱਲੀ ਜੱਟ ਕਬੀਲਾ ਵਾਂਗੂ ਕੱਦ ਕਾਠ ਅਤੇ ਰੋਪ ਦਾਬ ਵਾਲਾ ਕਬੀਲਾ, ਜਿਨ੍ਹਾਂ ਦੇ ਲਿਬਾਸ 'ਤੇ ਸੋਨੇ ਦੀਆਂ ਤਾਰਾਂ ਦੀ ਕਢਾਈ ਕੀਤੀ ਹੁੰਦੀ ਸੀ ਅਤੇ ਇੰਜ ਦਾ ਲਿਬਾਸ ਬਾਹੀਕਾ ਯਾਨੀ ਕਾਠੀਆ ਅਤੇ ਵਿੱਗੀ ਨਾਇਚ ਅਤੇ ਲੰਗਾਹ ਕਬੀਲੇ ਵੀ ਪਾਉਂਦੇ ਸਨ। ਸਿੰਧ ਵਲਾਇਤ ਜੱਟ ਦੇਸ਼ ਦੇ ਬਹਾਦਰਾਂ ਦੀਆਂ ਤਲਵਾਰਾਂ ਅਤੇ ਢਾਲਾਂ ਉੱਤੇ ਵੀ ਸੋਨੇ ਦੀ ਨਿਕਾਸ਼ੀ ਕੀਤੀ ਜਾਂਦੀ ਸੀ ਅਤੇ ਉਹਨਾਂ ਦੀਆਂ ਢਾਲਾਂ ਕੱਛੂ ਕੁੰਮਿਆਂ ਦੇ ਲੱਕ ਦੀ ਹੱਡੀ ਦੀਆਂ ਬਣਾਈਆਂ ਜਾਂਦੀਆਂ ਸਨ। ਇਹ ਲੋਕ ਸਿਰ 'ਤੇ ਤਗੜੀਆਂ ਪੱਗਾਂ ਬੰਨ੍ਹਦੇ ਸਨ ਅਤੇ ਚਮੜੇ ਦਾ ਲਿਬਾਸ ਪਾਉਂਦੇ ਸਨ। ਉਹਨਾਂ ਦੀ ਫੌਜ ਵਿੱਚ ਹਾਥੀ ਅਤੇ ਬੱਬਰ ਸ਼ੇਰ ਵੀ ਹੁੰਦੇ ਸਨ। ਇਹ ਹਵਾਲਾ ਕ੍ਰੇਟੀਓਸ ਡਿਓਰੋਰਸ, ਇਹ ਯੂਨਾਨੀ ਲਿਖਾਰੀ ਹੈ, ਉਸ ਲੜਾਈ ਵਿੱਚ ਮਤਲਬ ਇਹ ਬੂਟਾ ਅਤੇ ਬਾਜਾਰਾ ਯਾਨੀ ਬੂਟਾ ਅਤੇ ਬਾਜਾਰਾ ਜਿਹੜਾ ਬਾਜਾਰਾ ਬਾਜਵੇ ਨੂੰ ਆਖਦੇ ਨੇ ਉਸ ਇਲਾਕੇ 'ਚ, ਇਹ ਲੋਕ ਵੀ ਜੱਟਾਂ ਦੀ ਫੌਜ ਦੇ ਨਾਲ ਸਨ। ਮਿਊਸ ਕਾਸਨ ਆਖਦਾ
ਭਈ ਪੱਲੂ ਠਾਕਰ ਯਾਨੀ ਸਿਕੰਦਰ ਤਲੰਬਾ ਵਿੱਚ ਹੀ ਜੱਟ ਫੌਜ ਦੇ ਹੱਥੋਂ ਮਾਰਿਆ ਗਿਆ ਸੀ। ਜੋਧਪੁਰ ਦਾ ਕਿਲ੍ਹਾ ਜੋਈਆ ਕਬੀਲੇ ਨੇ ਵਸਾਇਆ ਸੀ। 1144 ਈਸਵੀ ਵਿੱਚ ਫਾਰਸ ਨੂੰ ਟਾਹਾ ਨੱਚ ਨੇ ਫਤਿਹ ਕੀਤਾ ਸੀ ਅਤੇ ਜੋਈਆ ਕਬੀਲਾ ਉਹਨਾਂ ਦੇ ਨਾਲ ਸੀ। ਹੁਣ ਅਸੀਂ ਜੋਈਆ ਜੱਟ ਕਬੀਲਾ ਦਾ ਕੁਰਸੀਨਾਮਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੋ ਆਰੀਆ ਡਾਕਟਰ ਲਾਲ ਬਖਸ਼ ਨਾਇਕ ਮੱਲੀ ਜੱਟ ਨੇ ਮੀਰਪੁਰ ਮਥੇਲਾ ਸਿੰਧ ਤੋਂ ਸਾਡੇ ਨਾਲ ਸਾਂਝਾ ਕੀਤਾ। ਉਸ ਕੁਰਸੀਨਾਮੇ ਮੁਤਾਬਕ ਹਜ਼ਰਤ ਆਦਮ ਅਲੈਹਿ ਸਲਾਮ ਤੋਂ ਚੋਖਾ ਗੇਰੇ ਜਾ ਕੇ ਨਾਂ ਆਉਂਦਾ ਹਜ਼ਰਤ ਇਬਰਾਹਿਮ ਅਲੈਹਿ ਸਲਾਮ ਹੋਰਾਂ ਦਾ, ਜਿਨ੍ਹਾਂ ਦੇ ਦੋ ਪੁੱਤਰ ਜੱਗ ਜਾਣੇ, ਦੋ ਪੁੱਤਰ ਹਜ਼ਰਤ ਇਸਮਾਈਲ ਅਲੈਹਿ ਸਲਾਮ ਅਤੇ ਹਜ਼ਰਤ ਇਸਹਾਕ ਅਲੈਹਿ ਸਲਾਮ ਹੋਏ। ਹਜ਼ਰਤ ਇਸਮਾਈਲ ਅਲੈਹਿ ਸਲਾਮ ਹੋਰਾਂ ਨੂੰ ਅਥਰੂ ਭਗਵਾਨ ਆਖਦੇ ਸਨ ਅਤੇ ਇਸਹਾਕ ਅਲੈਹਿ ਸਲਾਮ ਹੋਰਾਂ ਨੂੰ ਅੰਗਰਸੀ ਭਗਵਾਨ ਆਖਦੇ ਸਨ। ਅੱਗੋਂ ਹਜ਼ਰਤ ਇਸਮਾਈਲ ਹੋਰਾਂ ਦੇ ਪੁੱਤਰ ਹੋਏ ਨਿਆਬੂਤ, ਜਿਹਦਾ ਦੂਜਾ ਨਾਂ ਕਿਰਨ ਸੀ। ਕਿਰਨ ਦਾ ਪੁੱਤਰ ਹੋਇਆ ਉੱਤਰੀ ਅਰਚੀ ਅਤੇ ਇਹ ਜਿਹੜਾ ਸੀ ਨਾ ਜੀ ਉੱਤਰੀ, ਇਹ ਅਰਬਾਂ ਤੋਂ ਇੱਥੇ ਜੱਟ ਦੇਸ਼ ਹਿੰਦ ਸ਼ਿੰਦ ਵਿੱਚ ਵਾਪਸ ਆ ਗਏ ਸਨ। ਯਾਨੀ ਇਹਦੇ ਤਿੰਨ ਪੁੱਤਰ ਹੋਏ ਨੇ ਉੱਤਰੀ ਦੇ, ਵਰੁਣ ਜਿਹਦੀ ਨਸਲੋਂ ਜਮਗਦਨੀ ਅਤੇ ਪਰਸ਼ੁਰਾਮ ਹੋਇਆ ਜਿਹੜਾ ਹਿੰਦੂਆਂ ਦਾ ਛੇਵਾਂ ਅਵਤਾਰ ਸੀ। ਨਰੀ ਜਿਹਦੀ ਨਸਲੋਂ ਸੂਰਜ ਅਤੇ ਸੂਰਜਵੰਸੀ ਕਬੀਲਾ ਹੋਇਆ ਅਤੇ ਚੰਦਰਮਾਨ ਜਿਹਦੀ ਨਸਲੋਂ ਚੰਦਰਵੰਸੀ ਕਬੀਲਾ ਹੋਇਆ। ਯਾਨੀ ਜੱਟਾਂ ਦੇ ਜਿਹੜਾ ਚੰਦਰਵੰਸੀ ਅਤੇ ਸੂਰਜਵੰਸੀ ਦੀ ਵੰਡ ਜਿਹੜੀ ਹੈ ਇਹ ਉੱਤਰੀ ਦੇ ਪੁੱਤਰਾਂ ਤੋਂ ਉੱਥੋਂ ਕੰਮ ਛੁਰਿਆ। ਅੱਗੋਂ ਨਰੀ ਦਾ ਪੁੱਤਰ ਹੋਇਆ ਜੀ ਸੂਰਜ ਅਤੇ ਸੂਰਜ ਦਾ ਪੁੱਤਰ ਸੀ ਕਸ਼ੇਪ, ਕਸ਼ੇਪ ਦਾ ਪੁੱਤਰ ਸੀ ਕਿਰਨ, ਕਿਰਨ ਦਾ ਫਿਰ ਕਸ਼ੇਪ, ਕਸ਼ੇਪ ਦਾ ਪੁੱਤਰ ਫਿਰ ਦਿਓਲ ਜਿਹਨੂੰ ਦਿਓ ਵੀ ਆਖਦੇ ਸਨ। ਉਹਦੇ ਦੋ ਪੁੱਤਰ ਹੋਏ ਮਨੂ ਜਿਹਦੇ ਤੋਂ ਰਾਮ ਚੰਦਰ ਦੀ ਨਸਲ ਟੁਰੀ ਅਤੇ ਵੱਛਾ, ਅਤੇ ਵੱਛੇ ਦਾ ਪੁੱਤਰ ਕਛਵਾ, ਕਛਵੇ ਦਾ ਪੁੱਤਰ ਹੋਇਆ ਜੀ ਬੁੱਧ, ਬੁੱਧ ਦਾ ਪੁੱਤਰ ਹੋਇਆ ਸ਼ਿਸ਼ਪਾਲ ਅਤੇ ਸ਼ਿਸ਼ਪਾਲ ਦਾ ਪੁੱਤਰ ਹੋਇਆ ਹੰਸਾ ਚਾਲਕ, ਹੰਸਾ ਚਾਲਕ ਦਾ ਪੁੱਤਰ ਹੋਇਆ ਆਧੂ ਚਾਲਕ ਅਤੇ ਆਧੂ ਚਾਲਕ ਦਾ ਪੁੱਤਰ ਨਿਰਮਲ ਚਾਲਕ, ਨਿਰਮਲ ਚਾਲਕ ਦਾ ਪੁੱਤਰ ਨਿਰਾਸ਼ਨਸ ਚਾਲਕ, ਨਿਰਾਸ਼ਨਸ ਚਾਲਕ ਦਾ ਪੁੱਤਰ ਮਹਿੰਦਰ ਚਾਲਕ, ਅਤੇ ਅੱਗੋਂ ਉਸ ਦਾ ਪੁੱਤਰ ਮਾਸ ਚਾਲਕ, ਅਤੇ ਉਸ ਦਾ ਪੁੱਤਰ ਹਸ਼ਮਤ ਚਾਲਕ, ਅਤੇ ਅੱਗੋਂ ਉਸ ਦਾ ਪੁੱਤਰ ਭੂਰਾ ਚਾਲਕ, ਅਤੇ ਭੂਰਾ ਚਾਲਕ ਦਾ ਪੁੱਤਰ ਜ਼ਬਰ ਮੱਲ, ਅਤੇ ਜ਼ਬਰ ਮੱਲ ਦਾ ਪੁੱਤਰ ਹੰਸਾ ਰਾਜ, ਹੰਸਾ ਰਾਜ ਦਾ ਪੁੱਤਰ ਭੋਜ ਰਾਜ, ਅਤੇ ਭੋਜ ਰਾਜ ਦਾ ਪੁੱਤਰ ਸੂਰਜਮੁਖੀ ਰਾਜ, ਸੂਰਜਮੁਖੀ ਰਾਜ ਦਾ ਪੁੱਤਰ ਕਿਰਨ ਰਾਜ ਹੋਇਆ ਜੀ, ਅਤੇ ਕਿਰਨ ਰਾਜ ਦਾ ਪੁੱਤਰ ਹੰਸਾ ਸੀਨ ਰਾਜ, ਅਤੇ ਅੱਗੋਂ ਉਸ ਦਾ ਪੁੱਤਰ ਹੋਇਆ ਮੂਲ ਰਾਜ। ਮੂਲ ਰਾਜ ਦੇ ਪੁੱਤਰ ਹੋਏ ਨੇ ਰਾਜ ਚਾਲਕ, ਰਾਜ ਚੁਨੀਰ, ਰਾ ਉਨੀਰ, ਰਾ ਪੁਨੀਰ, ਰਾ ਸੁਨੀਰ, ਰਾ ਰੋਨੀਰ, ਰਾ ਪਨਵਾਰ, ਰਾ ਭਾਟੀਆ, ਰਾ ਗੋਰਜਰ, ਰਾ ਪਰਮਾਰ, ਰਾ ਸੁਲੰਗੀ ਯਾਨੀ ਚਲੋਕ, ਅਤੇ ਰਾ ਪਰਿਹਾਰ ਯਾਨੀ ਪਡਿਆਰ, ਅਤੇ ਰਾ ਚਾਹੂਮਾਨ ਚੌਹਾਨ। ਅਤੇ ਧੀਆਂ ਹੋਈਆਂ ਮੋਮਲ ਦੇਵੀ, ਸੁੱਖੜ ਦੇਵੀ, ਸਰਲ ਦੇਵੀ ਅਤੇ ਛੱਪੜ ਦੇਵੀ। ਅੱਗੋਂ ਮੂਲ ਰਾਜ ਦੇ ਇਹਨਾਂ ਪੁੱਤਰਾਂ ਵਿੱਚੋਂ ਪਰਮਾਰ, ਸੁਲੰਗੀ, ਪਡਿਆਰ, ਚਾਹੂਮਾਨ, ਚੌਹਾਨ ਅਤੇ ਅੱਗੋਂ ਇਹਨਾਂ ਚਵਾਂ ਭਰਾਵਾਂ ਦੀ ਨਸਲੋਂ ਹੋਣ ਵਾਲੇ ਸਾਰੇ ਜੱਟ ਕਬੀਲੇ ਅਗਨਵੰਸ ਕਬੀਲੇ ਸਿਧਾਉਂਦੇ ਨੇ, ਜਦੋਂ ਕਿ ਉਹਦੇ ਪਹਿਲੇ ਨੌ ਪੁੱਤਰਾਂ ਦੀ ਔਲਾਦ ਜਿਹੜੀ ਹੈ ਉਹ ਸੂਰਜਵੰਸੀ ਸਿਧਾਉਂਦੀ ਹੈ। ਅੱਗੋਂ ਰਾਜ ਚਾਲਕ ਦੇ ਘਰ ਪੁੱਤਰ ਹੋਏ ਨੇ ਸੋਤਰਕ, ਸ਼ਸਤਰਕ, ਇਹ ਅਜ਼ੀਮ ਜੱਟ ਪੁੱਤਰ ਸੀ ਜਿਹਨੇ ਟੈਕਸਲਾ ਦੇ ਨੇੜੇ ਸਰਕਪ ਯੂਨੀਵਰਸਿਟੀ ਬਣਾਈ, ਅਤੇ ਦੂਜਾ ਪੁੱਤਰ ਸੀ ਸੰਨਿਹਾਲੀ, ਰਾਜ ਸੰਨਿਹਾਲੀ ਜਿਹਦੀ ਨਸਲ ਸ਼੍ਰੀਲੰਕਾ ਵਿੱਚ ਵੱਸਦੀ, ਅਤੇ ਰਾਏ ਸੰਗਲੀ, ਅਤੇ ਰਾਏ ਉਡਾਣਾ, ਅਤੇ ਧੀਆਂ ਪਦਮਣੀ ਬਾਈ ਅਤੇ ਸੁੰਦਰੀ ਬਾਈ ਹੋਈਆਂ। ਅੱਗੋਂ ਰਾਜ ਸੋਤਰਕ ਦੇ ਘਰ ਪੁੱਤਰ ਹੋਏ ਜੀ ਸਰੋਇਆ ਰਾਜ, ਮੰਬਾ ਰਾਜ, ਪਸਨੀ ਜਾਂ ਪੁੰਸੀ ਰਾਜ, ਸਾਇਰੋ ਰਾਜ, ਬੁਪਾਇਆ ਰਾਜ, ਵਡੌਲ ਵੀ ਇਹਦਾ ਦੂਜਾ ਨਾਂ ਸੀ, ਭੂਪਣਾ ਵੀ ਨਾਂ ਸੀ, ਇਹ ਬਾਜਵਿਆਂ ਦਾ ਵੱਡਾ ਸੀ, ਅਤੇ ਧੀਆਂ ਹੋਈਆਂ ਸੋਸਲ ਦੇਵੀ ਅਤੇ ਸਵਰਧਨ ਦੇਵੀ। ਅੱਗੋਂ ਸਾਇਰੋ ਰਾਜ ਦੇ ਪੁੱਤਰ ਹੋਏ ਜੀ, ਸਾਇਰੋ ਰਾਜ ਜਿਹੜਾ ਉਹਦੇ ਬਾਰੇ 'ਚ ਸੰਮਤ ਜਿਨ੍ਹਾਂ ਦੀ ਦਾਦੀ, ਸਰੋਇਆ ਜਿਨ੍ਹਾਂ ਦਾ ਦਾਦਾ, ਸਾਇਰੋ ਜਿਨ੍ਹਾਂ ਦਾ ਅੱਬਾ, ਸਰਲਾ ਜਿਨ੍ਹਾਂ ਦੀ ਅੰਮਾ, ਸਰਲਾ ਜਾਏ 6 ਪੁੱਤਰ, ਅਯੋਧਨ, ਜੋਈਆ, ਆਲੂਦਾ, ਕੋਰੀ, ਮਜ਼ਾਰ ਅਤੇ ਮੇਤਲਾ। ਅੱਗੋਂ ਜੋਈਆ ਦੇ ਪੁੱਤਰ ਹੋਏ ਜਨਾਬ ਦੌਲਤਾਨਾ, ਲੱਖਣਪਾਲ, ਲਾਲੀਕਾ, ਮਹਾਰ, ਚੋਟ, ਰੋਡਾ, ਚੋਟ ਅਤੇ ਰੋਡਾ ਨਾਇਚਾਂ ਵਿੱਚ ਵੀ ਹੈ ਨੇ, ਯਾਨੀ ਉੱਧਰ ਵੀ ਇਹ ਚੋਟ ਅਤੇ ਰੋਡਾ ਹੈ ਨੇ, ਲਖਵੇਰਾ, ਰਤੂਜ਼ਈ ਅਤੇ ਜਾਂਗਰਾ। ਇਹ ਇਹਨਾਂ ਇਹਨਾਂ ਦੇ ਵਿੱਚ, ਇਸ ਕਬੀਲੇ ਦੇ ਵਿੱਚ ਤਗੜੇ ਆਲਮੇ ਦੀਨ ਵੀ ਹੋਏ ਨੇ। ਇਹ ਲੋਕ ਰਾਏ, ਰਈਸ, ਸਰਾਹੀ, ਖਾਨ, ਵਡੇਰਾ, ਜਾਮੋਟ, ਜਦਗਾਲ ਅਤੇ ਫਰਾਕੀ ਵੀ ਸਦਾਉਂਦੇ ਨੇ। ਇਹਨਾਂ ਵਿੱਚੋਂ ਇਬਰਾਹਿਮ ਵੱਡਾ ਲਖਾਰੀ ਸੀ ਅਤੇ ਮਲਕ ਅਕਬਰ ਜੋਈਆ ਮੁਸੰਨਫ, 2 ਜਿਲਦੀ ਤਾਰੀਖ ਜੋਈਆ। ਇਹ ਲੋਕ ਹਿੰਦੂ, ਸਿੱਖ ਅਤੇ ਮੁਸਲਮਾਨ ਵੀ ਹੈ ਨੇ। ਅਤੇ ਜੋਈਆ ਜੱਟ ਕਬੀਲਾ
ਪੰਨੂ ਆਕਲ ਵਿੱਚ ਝਾਂਗੜਾ ਫਾਰੈਸਟ ਇਹਨਾਂ ਦਾ। ਇਹ ਲੋਕ ਜੈਕ ਬਾਬਾ ਤੋਂ ਮੁਲਤਾਨ, ਲਸ ਬੇਲਾ ਅਤੇ ਪੰਜਾਬ ਵਿੱਚ ਹਰ ਥਾਂ ਵਸੇ ਹੋਏ ਨੇ। ਮੀਰਪੁਰ ਮਥੇਲਾ 'ਚ ਹਰ ਥਾਂ 'ਤੇ ਜੋਈਆ ਜੱਟ ਕਬੀਲਾ ਨਜ਼ਰ ਆਉਂਦਾ। ਇਹਨਾਂ ਵਿੱਚ ਤਾਜ ਜੋਈਆ ਤਗੜਾ ਜਗੀਰਦਾਰ ਨੇ। ਇਸ ਕਬੀਲੇ ਵਿੱਚ ਸ਼ਾਇਰ ਬੜੇ ਹੋਏ ਨੇ। ਇੱਕ ਪੁਰਾਣੀ ਕਹਾਵਤ ਹੈ ਕਿ ਜਦੋਂ ਚਿੱਟਾ ਨੰਦ ਯਾਨੀ ਸਰਸਵਤੀ ਅਤੇ ਕੁੱਬਾ ਕਾਬਲ ਅਤੇ ਈਰਾਵਤੀ ਚਨਾ ਜਮਨਾ ਬ੍ਰਹਮਪੁੱਤਰ ਮੌਜਾਂ ਵਿੱਚ ਵਗਦੇ ਸਨ, ਉਹਨਾਂ ਦੇ ਕੰਢਿਆਂ 'ਤੇ ਆਰੀਆ ਜੱਟ ਵੱਸਦੇ ਸਨ ਅਤੇ ਉਹਨਾਂ ਵਿੱਚ ਇਹ ਅਯੋਧਨ ਜੋਈਆ ਕਬੀਲਾ ਵੀ ਵੱਸਦਾ ਸੀ। ਤੋ ਪਿਆਰਿਓ, ਇਹ ਸੀ ਅਹਿਵਾਲ ਜੋਈਆ ਜੱਟ ਕਬੀਲੇ ਦਾ। ਤੋ ਇਹਦੇ ਨਾਲ ਹੀ ਸਾਨ ਬਾਜਵਾ ਨੂੰ ਇਜਾਜ਼ਤ ਦਿਓ, ਤੁਹਾਡੇ ਨਾਲ ਮਿਲਦੇ ਹਾਂ ਇਸੇ ਸਿਲਸਿਲੇ ਦੀ ਕਿਸੇ ਅਗਲੀ ਵੀਡੀਓ 'ਚ।